ਭੋਲੇ ਵੀਰੇ ਤੁਸੀਂ ਜਿਹੜੀ ਆ ਰਾਫਟਿੰਗ ਕੀਤੀ ਤੁਹਾਨੂੰ ਕਿੰਨਾ ਕੁ ਇੰਜੋਏ ਕੀਤਾ ਤੁਸੀਂ? ਜਦੋਂ ਤੁਹਾਨੂੰ ਬੰਦੇ ਨੇ ਕਿਹਾ ਸੀ ਪੈਸੇ ਗੱਡੀ 'ਚ ਨਹੀਂ ਲੈ ਕੇ ਆਣੇ, ਰਾਫਟਿੰਗ ਤੁਸੀਂ ਕਿਉਂ ਚੱਕ ਕੇ ਲੈ ਕੇ ਆਏ? ਸਾਨੂੰ ਪਤਾ ਹੀ ਨਹੀਂ ਸੀ ਵੀ ਐਂ ਕੁਝ ਹੋਊਗਾ। ਤੁਸੀਂ ਇੰਨੇ ਕਿਉਂ ਪਰੇਸ਼ਾਨ ਹੋ ਰਹੇ ਸੀ?